ਪਰ ਆਪਣੇ ਯੂਥ ਸ਼ਰਮ ਬੜੀ ਕਰਦਾ ਨੇ ਕੰਮ ਸਿੱਖਣ 'ਚ। ਜੇ ਸ਼ਰਮ ਕਰੂਗਾ ਤੇ ਕੁੱਤੇ ਦੀ ਮੌਤ ਮਰੂਗਾ। ਕਿਰਤ ਦੀ ਕਾਹਦੀ ਸ਼ਰਮ ਹੈ? ਸਮਾਂ ਸ਼ਰਮ ਦਾ ਬੰਦੇ ਨੂੰ ਇਹ ਹੋਣੀ ਚਾਹੀਦੀ, ਯਾਰ ਮੈਂ ਕੰਮ ਨਹੀਂ ਕਰਦਾ, ਮੈਂ ਵਿਹਲਾ ਕਿਉਂ? ਇਸ ਗੱਲ ਦੀ ਸ਼ਰਮ ਤਾਂ ਹੋਵੇ। ਇਸ ਗਲਤੀ ਤਾਂ ਨਹੀਂ ਕਰਦੇ। ਹਾਂ ਵੇਖੋ ਕੰਮ ਕਰਦਿਆਂ ਤੁਹਾਡਾ ਲੀੜਾ ਕੱਪੜਾ ਲਿਬੜ ਸਕਦਾ, ਮੈਲਾ ਹੋ ਸਕਦਾ, ਉਹ ਆਖਣਗੇ ਯਾਰ ਇਹਨੂੰ ਤਾਂ ਰਹਿਣਾ ਬਹਿਣਾ ਨਹੀਂ ਆਉਂਦਾ। ਵਿਹਲੜ ਬੰਦਾ ਤੜਕੇ ਨਹਾ ਕੇ ਧੋ ਕੇ ਪ੍ਰੈਸ ਕਰਕੇ ਕੱਪੜੇ ਪਾ ਕੇ ਖੜ ਜਾਂਦਾ, ਉਹ ਐਵੇਂ ਚੌੜਾ ਹੋਈ ਜਾਊ ਵੀ ਤੇਰਾ ਦੱਸ ਯੋਗਦਾਨ ਕੀ ਸੋਸਾਇਟੀ ਨੂੰ ਬਾਈ। ਬਿਲਕੁਲ। ਸਵਾਈ ਗੰਦ ਪਾਉਣ ਤੋਂ ਮਜ਼ਦੂਰ ਹੈ, ਉਹਦਾ ਯੋਗਦਾਨ ਹੁੰਦਾ।